अज ना आप गलबात करते हैं घोड़िया दौड़िया के मसले पर। बहुत सारा जे कि साढ़े ना मतलब मैं मुढ़ च गल कहना कि साढ़े जे कि अपने मुल्क दे विच इह पखंड ना हुंदा तां साढ़े जिहड़े जानवर आ ओह दुनिया दे विच इन्हां दा मुकाबला ही नहीं सी होणा जे कि भौरियां दा पखंड ना हुंदा। किवें बहुत सारे ब्रीडिंग दे योग जानवर जिन्हां ने बहुत तकड़ी ब्रीडिंग करनी सी ओह जानवर सिर्फ भौरियां दा करके ही मतलब रेहड़िया वालिया जा मतलब भो दे भा कोई ओह जे थावां ते बेच दिते जांदे आ भी जिन्हां तों ब्रीडिंग का काम ही ले लिया जाता सिर्फ इस करके कि यार फलाने दे भौरी माड़ी आ गई फलाने दे चंगी आ गई। मैं थोड़ा जिहा तुहानूं भौरियां बारे दस दिंदा जिहड़े तां बंदे नवें जुड़े घोड़ियां बारे नहीं जाणदे उहनां नूं ऐं नहीं पता हुंदा कि भौरी हुंदी की आ। प्री तुरे लैके आई आ माड़ा जिहा आ तुसीं देखोगे भी आ जिहड़ी इक भमीरी जी आ इत्थे इह बाल भौरी आ। हुण मैं तुहानूं ना आ जिहड़े बाल जे घुम्मदे हुंदे इहनूं बाल भौरी कहिंदे आ। हुण अपनी आ बछेरी तों ही मैं शुरू करदा गल। पखंड भी उदों पखंड कहना चाहिए जो आप साबित करिए गल अपनी बछेरी दे इत्थे आ इस थां ते जिथे मेरी उंगली आ। हुण मैं तुहानूं एक गल दसदा इस भौरी नूं घोड़ियां वाले मसले ते बहुत माड़ा मन्निया जांदा। इहनूं कहा जांदा वी इह भाग भौरी नीवी इहनूं भाग भौरी आख्या जांदा जिन्नी उच्ची होवे कहिंदे साढ़े घोड़े का भाग बहुत उच्चा जिहड़ा नीवा है उहनूं कहिंदे वी साढ़े घोड़े का भाग बहुत नीवा। अपने कोले आई नूं इहनूं साल तों उत्ते हो गया पहलां तां इउं दसो वी मैनूं देख के जां किवें वी आ वी इहदे भाग ने आपां नूं की नुकसान कीता। जे किसी मिट्टी नूं हाथ पाउण दी कोशिश कीती आ उह सोना हो गई आ पर किते सोना मिट्टी नहीं होया जिद्दें दी अपने कोले आई आ तां आपां इह किवें कह सकदे वी भाग इहदा नीवा। फिर दूजी गल जे इहदा भाग नीवा होवे इह राज करदी आ राज वी कहा तां की कहा जणदा इहदे इह तों पुछे तों बिना जां इह तों कम वी नहीं कोई कर सकदे सी घरे मतलब ऐ थोड़ो आ वी कोई बंदा घरों गया वा तो वह आया है तो वह बस घर बह गया तो इनू बुलाया नहीं जा कोई घर चीज़ बनी आ तो वह इनू स्वाद नहीं इन्हें देखा तो फेल आ कम बस फिर यह तो खेड़ा कौन छड़ाऊगा ये भी इन्ना राज करती है। हुण तुसीं मैनूं दसो भी भाग भौरी किवें माड़ी हुई। दूजा हुंदा छिट्टा इस थां ते इहदे छिट्टा भी हैगा हेठां हुंदा छिट्टा हुंदा इस थां ते भा भौरी हो जाती उहनूं कह कई तंग भौरी कह दिंदे आ जे माड़ा जिहा पिछे नूं हो जाए उहनूं छिट्टा कह दिंदे आ। इस तरह की बाल भौरी होंगी है हुण इहदे छिट्टा भी है। हुण देखो मतलब गल की आ मैं तुहानूं फिर कहना भी बहुत चंगे चंगे ब्रीडिंग वाले जानवर साडियां भौरियां दे बहम ने उहनूं उहनां दा फाहा वढता सानूं असीं इहो जिहे जानवर इहो जिहे माड़े थावां ते बेचते इन्ने घट रेटां ते बेचते भी उहनां तों ब्रीडिंग ही नहीं कराई गई। जो उन्होंने ब्रीडिंग नहीं कराई गई उन्होंने आला नसल पैदा करनी सी मतलब कई बार जानवर बहुत आला पैदा हो जाता वो भौरी माड़ी आ जाती लोग ब्रीडिंग नहीं कराते वह ब्रीडिंग नहीं कराते उन्हें पता ही नहीं कि चंगी नसल जान देनी सी आपां पता ही नहीं सी इस गल का तो ये करके हजे मतलब आप कह सकते भी अपनी पंजाब नसल पिछे आ क्योंकि साढ़े इतने भौरियां का पखंड चलता। हुण मैं तुहानूं भौरियां की चंगियां भौरियां वाले पासे आना मैं तुहानूं चंगियां भौरियां का भी वहम दूर करता। एक बंदा है मैं किसी की मतलब दिखाना नहीं चाहता डायरैक्ट भी अगले की बेइज्जती होंगी एक बंदा है मेरा मित्र आ वह बेचारा पहाड़ा ढोंदा वो कोल पहाड़ा ढोण वाली घोड़ी आ वह पौड़ी दे घोड़ी दे सारिया ही चंगिया भौरियां है भाग भी बड़ा उच्चा वह घोड़ी का वो इतने कंठ मन भी आ इतने देव मन भी आ मतलब भी जिन्हों ए समझा जाता भी बस ये कंठ मन आ गया देव मन आ गया तो बस जी रुपया के थब्बे थब्बे लैके घोड़ी आ गई वो कोई भौरी माड़ी नहीं आ दंदी वढ़ती है तो वो कोई माड़ी नहीं आ देख लो यदि मर्जी तो बिना काम हो रहा तो दंदी वड्डी है तो कोई माड़ी नहीं भौरी। हुण तुसीं मैनूं दसो भी वह घोड़ी ने बेचारी ने जिहड़ा देव मन का तो फिर वह पावर से कित्थे गई वह बंदा बेचारा अज भी उन्ने की काम करता जिन्ने के नाल उहदा बसर ही मसा चलदा फिर उहदे भाग किधर गए बई उहदा तां भाग भी बहुत उच्चा ते उहदे तां कंठ मन भी उहदे देव मन भी फिर रुपयां दे थब्बे उह किधर गए उहदे ठीक है कि नहीं। बहुत बंदे इहो जिहे भी आ जिन्हां ने इह हौसले कीते आ दगाड़े दोगड़ां तों ब्रीडिंग कराई आ बहुत चंगे चंगे रिजल्ट भी आए आ
ਵੀ ਐਂ ਵੀ ਨਹੀਂ ਗੱਲ ਵੀ ਇਕੱਲਾ ਮੈਂ ਜੇ ਕਹਾਂ ਤਾਂ ਮੈਂ ਹੀ ਹਾਂ ਬਹੁਤ ਚੰਗੇ ਬਰੀਡਿੰਗ ਵਾਲੇ ਲੋਕ ਇਹੋ ਜਿਹੇ ਹੈਗੇ ਆ ਜਿਵੇਂ ਹੁਣ ਆਪਾਂ ਆਹ ਬਛੇਰੀ ਆ ਇਹਦੀਆਂ ਆਪਾਂ ਨੂੰ ਪਹਿਲਾਂ ਪਤਾ ਸੀਗਾ ਵੀ ਠੀਕ ਆ ਭੌਰੀਆਂ ਮਤਲਬ ਐਵੇਂ ਹੈਗਾ ਗਲਤ ਮਲਤ ਕੰਮ ਹੈਗਾ ਆਪਾਂ ਫਿਰ ਵੀ ਹੌਸਲੇ ਨਾਲ ਲਈ ਆਪਾਂ ਨੂੰ ਲੱਗਦਾ ਸੀਗਾ ਕਿ ਬਛੇਰੀ ਬਹੁਤ ਚੰਗੀ ਬਣ ਜੂਗੀ ਐਸੇ ਥਾਂ 'ਤੇ ਜਿੱਦੇ ਖਰੀਦੀ ਸੀ ਐਸੇ ਥਾਂ 'ਤੇ ਖੜ ਕੇ ਐਵੇਂ ਇਹਦੇ ਐਵੇਂ ਹੱਥ ਮਾਰ ਕੇ ਕਿਹਾ ਸੀ ਕਿ ਪੰਜਾਬ ਦੀਆਂ ਚੰਗੀਆਂ ਘੋੜੀਆਂ ਦੇ ਵਿੱਚ ਖੜੀ ਹੋਊਗੀ ਇਹ ਅਤੇ ਅੱਜ ਇਹ ਮਤਲਬ 17-18 ਮਹੀਨਿਆਂ ਦੀ ਹੋ ਗਈ ਹੈ 17-18 ਮਹੀਨਿਆਂ ਦੀ ਹੋ ਕੇ ਇਹ ਪੂਰਾ ਚੰਗਾ ਕੱਦ ਕਰ ਰਹੀ ਛਿੱਤਰ ਖਾਏ ਮੇਰੇ ਤੋਂ ਅਤੇ ਇਹ ਬਹੁਤ ਵਧੀਆ ਕੱਦ ਕਰ ਰਹੀ ਹੈ ਬਹੁਤ ਵਧੀਆ ਘੋੜੀ ਬਣ ਰਹੀ ਹੈ ਮਤਲਬ ਇਹਨੇ ਘੋੜੀ ਨੇ ਚੰਗੀ ਬਣਨਾ ਹੀ ਆ ਪਰ ਮੈਂ ਫਿਰ ਕਹਿੰਦਾ ਵੀ ਇਹਦੀਆਂ ਭੌੜੀਆਂ ਦੇਖ ਲਓ ਇਹਦੀਆਂ ਭੌੜੀਆਂ ਮਾੜੀਆਂ ਸਾਡਾ ਵਹਿਮ ਆ ਮਤਲਬ ਸਾਡੇ ਅਸੀਂ ਖੜ੍ਹੇ ਕਿੱਥੇ ਹਾਂ ਸਾਡੇ ਮਤਲਬ ਸਾਡੇ ਮੁਲਕ ਦੇ ਵਿੱਚ ਇਹ ਚੀਜ਼ ਦਾ ਇੱਕ ਪਖੰਡ ਆ ਪਰ ਇਹ ਭੌੜੀਆਂ ਬਣਦੀਆਂ ਕਿਵੇਂ ਜਦੋਂ ਬੱਚੇ ਦੀ ਇੱਕ ਦਾਤੇ ਵੱਲੋਂ ਕੁਦਰਤ ਵੱਲੋਂ ਨੀਂਹ ਰੱਖੀ ਜਾਂਦੀ ਹੈ ਤਾਂ ਸਾਰਿਆਂ ਨੂੰ ਪਹਿਲਾਂ ਉਹਦੀ ਕਮਰੋੜ ਆ ਜਿਹੜੀ ਸਭ ਤੋਂ ਪਹਿਲਾਂ ਆਹ ਚੀਜ਼ ਆ ਜਿਹੜੀ ਇਹ ਮਾਂ ਦੇ ਗਰਭ ਦੇ ਵਿੱਚ ਸਭ ਤੋਂ ਪਹਿਲਾਂ ਤਿਆਰ ਹੁੰਦੀ ਹੈ ਅਤੇ ਇੱਕ ਤੁਸੀਂ ਭੌੜੀਆਂ ਦਾ ਹੋਰ ਕੰਮ ਦੇਖਿਓ ਭੌੜੀਆਂ ਹਮੇਸ਼ਾ ਸੈਂਟਰ 'ਤੇ ਹੁੰਦੀਆਂ ਭੌੜੀਆਂ ਐਵੇਂ ਸੈਂਟਰ 'ਤੇ ਹੋਣਗੀਆਂ ਜੋੜਾਂ 'ਤੇ ਹੋਣਗੀਆਂ ਭੌੜੀਆਂ ਸੈਂਟਰ 'ਤੇ ਹੋਊਗੀ ਇੱਥੇ ਵਾਲੀਆਂ ਸੈਂਟਰ 'ਤੇ ਹੋਣਗੀਆਂ ਇੱਥੇ ਸੈਂਟਰ 'ਤੇ ਹੋਊਗੀ ਇੱਥੇ ਸੈਂਟਰ 'ਤੇ ਹੋਊਗੀ ਹਮੇਸ਼ਾ ਸੈਂਟਰ 'ਤੇ ਹੀ ਕਿਉਂ ਹੁੰਦੀਆਂ ਭੌਰੀਆਂ ਜਦੋਂ ਆਹ ਕਮਰੋੜ ਕਮਰੋੜ ਤੋਂ ਬਾਅਦ ਐਵੇਂ ਇੱਥੋਂ ਬਣਨੇ ਦੋ ਪਾਸੇ ਸਟਾਰਟ ਹੋਏ ਇੱਥੇ ਜਾ ਕੇ ਸਾਰੇ ਜੁੜ ਗਏ ਜਦੋਂ ਕੋਈ ਪਲਾਸਟਰ ਵਾਲੀ ਕੰਧ ਵੀ ਕਿਸੇ ਥਾਂ 'ਤੇ ਦੋ ਪਾਸਿਓਂ ਪਲਾਸਟਰ ਕਰਦੇ ਕਰਦੇ ਆਓ ਭਾਵੇਂ ਇੱਕੋ ਜਿਹਾ ਸੀਮੈਂਟ ਵੀ ਲੱਗਿਆ ਹੋਵੇ ਜਿੱਥੇ ਆ ਕੇ ਪਲਾਸਟਰ ਨਾਲ ਪਲਾਸਟਰ ਜੁੜੂਗਾ ਨਾ ਉੱਥੇ ਤੁਹਾਡੇ ਪਲਾਸਟਰ ਭਾਵੇਂ 20 ਸਾਲ ਹੋਏ ਨੂੰ ਹੋ ਜਾਣ ਉੱਥੇ ਜੋੜ ਉਵੇਂ ਹੀ ਰਹੂਗਾ ਐਵੇਂ ਆ ਇਹ ਐਵੇਂ ਹੀ ਜਾਨਵਰ ਦੇ ਵਿੱਚ ਬਹੁਤ ਵਾਰ ਜਦੋਂ ਆਪਣੇ ਬੰਦਿਆਂ ਦੇ ਵਿੱਚ ਕੀ ਹੁੰਦਾ ਕਿ ਸਾਡਾ ਆਹ ਦੇਖੋ ਆਹ ਸਾਡੇ ਵੀ ਇੱਥੇ ਜੋੜ ਲੱਗਿਆ ਜੇ ਤੁਸੀਂ ਗੌਰ ਕਰੋਗੇ ਨਾ ਆਪਣੇ ਵੀ ਇੱਥੇ ਜੋੜ ਆ ਇਹ ਜੋੜ ਐਵੇਂ ਆ ਸਾਰਾ ਸਰੀਰ ਐਂ ਆ ਕੇ ਜੁੜਿਆ ਸਾਡੇ ਵੀ ਤੈਨੂੰ ਆਪਣੇ ਸਰੀਰ 'ਤੇ ਇੱਥੇ ਤੁਹਾਨੂੰ ਜੋੜ ਮਹਿਸੂਸ ਹੋਊਗਾ ਲਾਸਟ 'ਤੇ ਆ ਕੇ ਮੂੰਹ ਜੁੜਦਾ ਬਹੁਤ ਬੱਚੇ ਆ ਜਿਹੜੇ ਬਹੁਤ ਵਾਰ ਬੁੱਲ ਉਹਨਾਂ ਦਾ ਖੁੱਲ੍ਹਾ ਅਤੇ ਨੱਕ ਖੁੱਲ੍ਹਾ ਪੈਦਾ ਹੁੰਦੇ ਉਸ ਤੋਂ ਬਾਅਦ ਆਪਰੇਸ਼ਨ ਕਰਕੇ ਜੋੜਨਾ ਪੈਂਦਾ ਜਿਹਨੂੰ ਕਹਿੰਦੇ ਆ ਖੰਡਾ ਬੱਚਾ ਖੰਡਾ ਪੈਦਾ ਹੋ ਗਿਆ ਉਹਦਾ ਵੀ ਕਾਰਨ ਇਹੀ ਹੈ ਕਿ ਉਹ ਲਾਸਟ 'ਤੇ ਜੋੜ ਲੱਗਦਾ ਜਦੋਂ ਜੋੜ ਲੱਗਦਾ ਦੇਖੋ ਆਪਣੇ ਵੀ ਇੱਥੇ ਵਾਲ ਭੌਰੀ ਹੁੰਦੀ ਹੈ ਕਿਸੇ ਦੇ ਪਾਸੇ ਆਸੇ ਹੋ ਜਾਂਦੀ ਹੈ ਅਸਲ ਕਾਰਨ ਸਿਰਫ ਇਹ ਜੋੜਾਂ ਦਾ ਹੈ ਠੀਕ ਹੈ ਕਿ ਨਹੀਂ ਇਹਦੇ 'ਚ ਫਿਰ ਕੁਦਰਤ ਨੇ ਬਣਤ ਬਣਾਉਣ ਵਾਲੇ ਨੇ ਬਣਤ ਬਣਾਈ ਉਹਦੇ ਪਿੱਛੇ 100% ਮਤਲਬ ਜਿਹੜੀ ਹੈਗੀ ਆ ਉਹਦੀ ਬੱਚੇ ਦੀ ਪੇਟ ਦੇ ਵਿੱਚ ਸਥਿਤੀ 'ਤੇ ਨਿਰਭਰ ਕਰਦਾ ਉਹ ਵਾਹਿਗੁਰੂ ਵੱਲੋਂ ਆ ਕਿ ਉਹ ਜ਼ਿਆਦਾ ਜਾਨਵਰ ਤੁਰਦਾ ਰਿਹਾ ਜਾਂ ਉਹ ਜਾਨਵਰ ਕਿਹੜੇ ਪਾਸੇ ਸੌਂਦਾ ਰਿਹਾ ਜਾਂ ਕਿਹੜੇ ਪਾਸੇ ਪੈਂਦਾ ਰਿਹਾ ਉਹ ਜਿਹੀਆਂ ਚੀਜ਼ਾਂ ਵੀ ਭੌਰੀਆਂ 'ਤੇ ਬੱਚੇ 'ਤੇ ਸਰੀਰ 'ਤੇ ਬਣਨ ਵਾਲੀਆਂ ਭੌਰੀਆਂ 'ਤੇ ਨਿਰਭਰ ਕਰਦੀਆਂ ਪਰ ਸਾਡੇ ਲੋਕ ਸਿਰਫ ਇੱਕ ਹੀ ਚੀਜ਼ ਦੇਖਦੇ ਆ ਕਿ ਜੇ ਜਾਨਵਰ ਬਹੁਤ ਚੰਗਾ ਪਰ ਉਹਦੀ ਭੌਰੀ ਬਹੁਤ ਮਾੜੀ ਆ ਤਾਂ ਸਾਡੇ ਵੱਲੋਂ ਉਹ ਫੇਲ ਆ ਸਾਡੇ ਵੱਲੋਂ ਉਹਨੂੰ ਕਹਿਣਾ ਕਿ ਇਹ ਮਿੱਟੀ ਆ ਪਰ ਇਹਨਾਂ ਨੇ ਯਾਰ ਇਹਨਾਂ ਦੇ ਕੰਮ ਨਾ ਭੌਰੀ ਚੰਗੀ ਨਾਲ ਨਾ ਮਾਰੀ ਨਾਲ ਇਹਨਾਂ ਦਾ ਕੋਈ ਤਾਲਕ ਨਹੀਂ ਆ ਹੁਣ ਮੰਨ ਕੇ ਚੱਲੋ ਯਾਰ ਕਿ ਚੰਗੀ ਭੌਰੀ ਵਾਲਾ ਬੱਚਾ ਪੈਦਾ ਹੋ ਗਿਆ ਮਾੜੀ ਭੌਰੀ ਵਾਲੀ ਮਾਂ ਦੇ ਅਤੇ ਉਹਦਾ ਆਪਦੀ ਮਾਂ ਨਾਲ ਘੱਟ ਪਿਆਰ ਹੋਊਗਾ ਨਹੀਂ ਹੋਊਗਾ ਅਤੇ ਨਾ ਹੀ ਉਹਦੀ ਮਾਂ ਦਾ ਆਪਦੇ ਬੱਚੇ ਨਾਲ ਹੋਊਗਾ ਕਿਉਂਕਿ ਕੁਦਰਤ ਨੇ ਜਿਹੜੀ ਚੀਜ਼ ਤਿਆਰ ਕੀਤੀ ਆ ਉਹ ਯਾਰ ਮਾੜੀ ਕਦੇ ਵੀ ਨਹੀਂ ਹੋ ਸਕਦੀ ਉਹਦੀ ਖੇਡ ਆ ਯਾਰ ਆਪਾਂ ਯਾਰ ਫਿਰ ਆਪਾਂ ਕੌਣ ਹੁੰਦੇ ਹਾਂ ਆਪਾਂ ਚੈਲੇਂਜ ਕੌਣ ਕਰਨ ਵਾਲੇ ਹੁੰਦੇ ਹਾਂ ਆਪਾਂ ਉਹਦੀ ਬਣਤ ਨੂੰ ਚੈਲੇਂਜ ਕਰਦੇ ਹਾਂ ਕਿਤੇ ਨਾ ਕਿਤੇ ਜਦੋਂ ਦਾਤੇ ਨੇ ਕੋਈ ਚੰਗੀ ਬਰੀਡ ਚੰਗਾ ਪੈਦਾ ਕਰਤੀ ਆ ਬਹੁਤ ਚੰਗੀ ਆਹਲਾ ਸਾਡੀ ਸੋਚ ਦੇ ਮੁਤਾਬਕ ਪੈਦਾ ਕਰਤੀ ਫਿਰ ਅਸੀਂ ਭੌਰੀਆਂ ਵਾਲੇ ਕਿਹੜੇ ਚੱਕਰਾਂ 'ਚ ਪੈ ਜਾਂਦੇ ਹੁੰਦੇ ਹਾਂ ਆਉਣ ਵਾਲਾ ਸਮਾਂ ਇਹ ਵੈਸੇ ਖਤਮ ਕਰ ਰਿਹਾ ਆਉਣ ਵਾਲੇ ਸਮਾਂ ਬਹੁਤ ਲੋਕ ਆ ਮੈਨੂੰ ਫੋਨ ਲਾ ਕੇ ਪੁੱਛਦੇ ਆ ਕਿ ਯਾਰ ਬਾਈ ਭੌਰੀਆਂ ਜ਼ਿਆਦਾ ਨਹੀਂ ਸਾਨੂੰ ਪਤਾ ਅਸੀਂ ਘੋੜੀ ਲੈਣੀ ਆ ਮੈਂ ਕਹਿੰਦਾ ਬਾਈ ਪਤਾ ਕਰਿਓ ਹੀ ਨਾ ਯਾਰ ਬਾਈ ਇਹ ਨਿਰਾ ਪਖੰਡ ਆ ਇਹਦੇ ਨਾਲ ਤੁਹਾਡਾ ਕੋਈ ਨੁਕਸਾਨ ਨਹੀਂ ਹੋਣ ਵਾਲਾ ਮੈਂ ਜਿੰਨੇ ਵੀ ਮੁੰਡੇ ਮੈਨੂੰ ਫੋਨ ਕਰਕੇ ਪੁੱਛਣਗੇ ਬਾਈ ਭੌਰੀਆਂ ਜੀਆਂ ਨਹੀਂ ਪਤਾ ਮੈਂ ਕਹਿੰਦਾ ਯਾਰ ਮੈਨੂੰ ਪਤਾ ਮੈਂ ਜਿੰਨੀਆਂ ਵੀ ਖਰੀਦੀਆਂ ਹੁਣ ਤੱਕ ਆਪਣੇ ਘਰੇ 3-4 ਆਈਆਂ ਸਾਰੀਆਂ ਮਾੜੀਆਂ ਭੌੜੀਆਂ ਵਾਲੀਆਂ ਕਾਲੀ ਆਪਣੀ ਸੀਗੀ ਉਹ ਕੁਦਰਤੀ ਆ ਗਈ ਸੀ ਉਹਦੀ ਭਾਗ ਭੌਰੀ ਨੀਵੀਂ ਸੀ ਛਿੱਟਾ ਸੀ ਉਹਦੇ ਹੇਠਾਂ ਪਰ ਤੁਸੀਂ ਵੇਖ ਲਓ ਵੀ ਉਹਦਾ ਕੀ ਭਾਗ ਨੀਵਾਂ ਸੀ ਯਾਰ ਇਸ ਕਿਸੇ ਵਕਤ ਦੁਨੀਆਂ ਦੀਆਂ ਘੋੜੀਆਂ ਸਭ ਤੋਂ ਨਾਮੀ ਘੋੜੀ ਠੀਕ ਹੈ ਕਿ ਨਹੀਂ ਉਦੋਂ ਬਾਅਦ ਆਏ ਉਦੋਂ ਬਾਅਦ ਆਪਣੀ ਉਹ ਆ ਉਹਦੇ ਹਰਿਓਲ ਆ ਇਸ ਥਾਂ 'ਤੇ ਜਿਹਨੂੰ ਹਰਿਓਲ ਕਹਿੰਦੇ ਉਹਨੂੰ ਵੀ ਮਾੜਾ ਕਿਹਾ ਜਾਂਦਾ ਵੀ ਉਹਨੂੰ ਚੰਗਾ ਨਹੀਂ ਕਿਹਾ ਜਾਂਦਾ ਅਤੇ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਆ ਵੀ ਬਹੁਤ ਵਧੀਆ ਮਾਹੌਲ ਆ ਘਰੇ ਦੁੱਖ ਸੁੱਖ ਹੁੰਦੇ ਰਹਿੰਦੇ ਆ ਵੀ ਇਹ ਵੀ ਹੋ ਸਕਦਾ ਕਿ ਕੱਲ੍ਹ ਨੂੰ ਆਪਣੇ 'ਤੇ ਕੋਈ ਦੁੱਖ ਆ ਜੇ ਉਹ ਗੱਲ ਵੱਖਰੀ ਉਹ ਸਭ 'ਤੇ ਹੀ ਆਉਣਾ ਜਿਹਦੇ ਘਰੇ ਫਿਰ ਬਿਨਾਂ ਮਾੜੀਆਂ ਭੌਰੀਆਂ ਵਾਲੀਆਂ ਘੋੜੀਆਂ ਉਹਨਾਂ 'ਤੇ ਕਿਹੜਾ ਦੁੱਖ ਸੁੱਖ ਆਉਂਦੇ ਨਹੀਂ ਗੇ ਗੱਲ ਤਾਂ ਇਹ ਆ
ਵੀ ਚੱਲ ਜੇ ਆਪਾਂ ਕਹਿ ਲਈਏ ਵੀ ਯਾਰ ਫਲਾਣੇ ਬੰਦੇ ਦੇ ਘਰੇ ਤਾਂ ਮਾੜੀ ਭੌਰੀ ਵਾਲੀ ਘੋੜੀ ਆ, ਉਹਦੇ ਤਾਂ ਆ ਗਿਆ, ਅਤੇ ਜਿਨ੍ਹਾਂ ਦੇ ਘਰੇ ਘੋੜੀਆਂ ਹੀ ਨਹੀਂ ਉਹਨਾਂ 'ਤੇ ਕਾਹਤੋਂ ਆ ਜਾਂਦਾ ਫਿਰ? ਉਹ ਤਾਂ ਸਭ 'ਤੇ ਹੀ ਆ ਜਾਂਦਾ। ਵੀ ਇਹ ਗੱਲਾਂ ਕਿਤੇ ਨਾ ਕਿਤੇ ਸਾਡੀ ਨਸਲ ਨੂੰ ਖਰਾਬ ਕਰ ਰਹੀਆਂ। ਜਿਹੜਾ ਆਉਣ ਵਾਲੇ ਨੌਜਵਾਨ ਆ, ਜਿਹੜੇ ਕੋਈ ਨਵੀਂ ਘੋੜੀ ਲੈਣੀ ਚਾਹੁੰਦੇ ਆ ਜਗਰਾਉਂ ਦੀ ਮੰਡੀ ਆ ਗਈ, ਤਾਂ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਯਾਰ ਚੰਗੀ ਬਰੀਡ ਦੇਖਿਓ, ਭੌਰੀਆਂ ਭਾਰੀਆਂ ਵਾਲੇ ਚੱਕਰਾਂ 'ਚ ਜਮ੍ਹਾਂ ਹੀ ਨਾ ਪਿਓ, ਇਹ ਜਮ੍ਹਾਂ ਹੀ ਪਖੰਡ ਆ, ਜਿਉਂਦੇ ਰਹੋ।